जी रतन जी, सब तो पहला मैं थोड़े तो पिछोकड़ बारे जानना चाहवागा, थोड़ी बैकग्राउंड की है, राजनीति ना किदा का संबंध है थोड़ा? मैं मैकेनिकल इंजीनियर हाँ जी, पेशे वजो बिजनेसमैन है। मैं अपनी पढ़ाई फतेहगढ़ साहब तो की है मैकेनिकल इंजीनियरिंग। मेरे फादर मिस्टर बी एस रतन कमिश्नर इनकम टैक्स रिटायर हुए ने अमृतसर तो, तो उन्होंने नाल ही उन्होंने असी ट्रैवल करते रहे हैं जिथे जिथे उन्होंने पोस्टिंग हुई है। पहला बठिंडे भी रहे हैं असी पोस्टेड, फिर मोगा, अमृतसर, अहमदाबाद, बड़ौदा, ऐदा उन्होंने नाल असी ट्रैवल करते रहे हैं। राजनीति नाल की शुक्र राजनीति नाल कितना जुड़े? मैं जी नॉन पोलिटिकल फैमिली बैकग्राउंड तो बिलोंग करना, मेरी फैमिली च कोई भी पॉलिटिशियन नहीं हैगा, तो मेरा पिछों कोई पॉलिटिकल करियर नहीं हैगा। मैं एक समाज सेवक के तौर पर शुरू किया काम, तो उस तो बाद मैं लग्या भी पॉलिटिकल पार्टिसिपेशन बहुत जरूरी है। जे सोशल वर्क करना है तो उहदे नाल ही सब तो पहला जरूरी है भी मैं पॉलिटिकली पार्टिसिपेट करा पॉलिसी मेकिंग दे विच, तां लोकां दा वध तो वध सुधार हो सकदा। केड़ी केड़ी पार्टी नाल पहलां ज्वाइन कीती, केड़ी पार्टी ज्वाइन करके तुसीं आए? मैं पहला जी काम कर रहा सीगा एज असीस फाउंडेशन नाम की NGO चला रहा सीगा छतराने दे विच, ते मैं कांग्रेस पार्टी लई काम कर रहा सीगा। ते कांग्रेस पार्टी दे विच मैं टिकट मंगी जी, ते मैनू नहीं दित्ती गई टिकट छतराने तो, ते ओ कुछ कारण सीगे, पार्टी दी आपदी पॉलिसीज ने, आपदा सिस्टम है, नीतियां तो तंग हो गए तुसी कांग्रेस दी? ठीक है जी, उन्हां दा जो सिस्टम हैगा ठीक है, उन्हां दे आपदे प्रायोरिटीज ने, बट जो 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 मैं मेहनत कीती हुई है अपना कांग्रेस पार्टी, जो मैं काम कीता, जो मेहनत कीती, उन्हूं नज़रअंदाज किया गया ना, उन्हूं एक्नोलेज किया गया। एक वफादार सिपाही की तरह काम किया सीगा, फिर मैनू सरदार सुखबीर सिंह बादल जी ने मौका दिता, तो उन्होंने मौके सदके मैं अज श्रोमणी अकाली दल लई काम कर रहा हाँ। जिहड़ा मेरे एज ग्रुप के यूथ ने, इन्हां दा बेसिकली दे आर डेडिकेटेड, आई एम एजुकेटेड परसन, मैं समझदा एक ऑर्गनाइजेशन च की काम करना है, किदा काम करना है, वो मैं गल समझदा, तो उस दे सदके मैं ऑप्शन चूज की भी मैं श्रोमणी अकाली दल लई काम कर रहा और मैं पार्टी का उम्मीदवार हाँ बठिंडा देहाती तो जी। एक तुसी एजुकेशन की गल की सी, एक कैंडीडेट वास्ते, एक जिहड़ा देश का नेता है जिन्हें देश नूं चलाना है, जिते सारियां उम्मीदां खड़ियां ने, उहदे वास्ते एजुकेशन कितनी जरूरी है? बहुत अहम है जी एजुकेशन, और जिस कैटेगरी नूं मैं बिलोंग करदा, मैं SC कैटेगरी नूं बिलोंग करदा, साडे SC कैटेगरी दे जिहड़े कैंडीडेट्स है उहनां नूं तां होर भी ज़्यादा एजुकेटड होना जरूरी है। उहदा कारण है कि असी लोग जे पॉलिसी मेकिंग आपकी भागीदारी पावे, ताइयो पिछड़े वर्ग में वो तो वी सपोर्ट करके उन्होंने फायदा दे सकेंगे जी। पर जो नशा लाल बत्ती का, कुछ नेता तो लाल बत्ती का नशा लैन वास्ते आते हैं भी कि नशा होंगे, पर कोई एम तो नहीं इदा का? शायद तुम मेरी बैकग्राउंड बारे नहीं जानते, मेरे फादर कमिश्नर रहे ने इनकम टैक्स के, मैं छोटा जा बचपन तो जो हों उदों तो ही मेरे घर रहे ने वो रह चुके ने मेरे। मैं दस दिना जी तुहानू, तो बचपन तो ही लाल बत्तियां वाली कोई एडा इशू नहीं रहा। वड्डी भैन मेरी IAS अफसर है, वाइफ मेरी IPS अफसर है, तो आई एम ओवर एंड अबव दीज थिंग्स, आई डोंट थिंक सो कि लाल बत्ती वाला कोई एडा इशू है। किस मुद्दे पर वोट मंगोगे जाके, किदा किहड़ा मुद्दा है? तुसीं तां पहलां कांग्रेस नाल जुड़े रहे हो, कांग्रेस दा तां कोई राज ही नहीं सी 9.5 साल, किस मुद्दे पर जाके वोट मंगोगे हुण? के हुण किस मुद्दे पर जाके लोकां तों वोट मंगोगे, सपोर्ट मंगोगे, जद कि राज पहलां तुसीं कांग्रेस लई काम करदे रहे? बिल्कुल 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 बिल्कुल, मैं जद कांग्रेस लई काम करदा सी उदों तां असीं करांगे यही कहिंदे सी वी असीं करांगे। जब श्रोमणी अकाली दल च आया, जिहड़े प्रोग्राम्स बादल साहब ने चलाए ने, सुखबीर जी ने चलाए ने, वो सारे प्रोग्राम्स बहुत गहराई नाल देखण वाले ने सोसाइटी दे विच, बड़ा जबरदस्त इंपैक्ट पैंदा जो तुसीं उन्हूं एनालाइज करोगे। उहदा कारण की है, जिहड़े जिहड़ा दलितां प्रति SC वर्ग नूं जिहड़ियां सुविधावां ने, आटा दाल स्कीम है, 200 यूनिट बिजली दे माफ़ ने,
ਇੱਦਾਂ ਦੇ ਪ੍ਰੋਗਰਾਮਸ ਸੋਸਾਇਟੀ ਦੀ ਅਪਲਿਫਟਮੈਂਟ ਵਾਸਤੇ ਹੈ। ਨਹੀਂ ਠੀਕ ਹੈ, ਜਦੋਂ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਹੁੰਦੇ ਸੀ ਉਦੋਂ ਤਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਮੁਰਦਾਬਾਦ, ਬਾਦਲ ਮੁਰਦਾਬਾਦ ਦੇ ਨਾਅਰੇ ਵੀ ਲਾਏ ਹੋਣੇ ਆ, ਘਰਾਓ ਵੀ ਕੀਤੇ ਹੋਣੇ ਆ ਰਹਿ ਕੇ, ਪਰ ਹੁਣ ਕਿੱਦਾਂ ਲੱਗਦਾ ਕਿ ਉਹਨਾਂ ਨਾਲ ਹੀ ਅਸੀਂ ਰਲ ਕੇ ਅੱਜ ਕਹਿੰਦੇ ਹਾਂ ਤੁਸੀਂ ਠੀਕ ਹੋ ਗਏ? ਨਹੀਂ, ਗੱਲ ਇੱਦਾਂ ਨਹੀਂ ਹੁੰਦੀ ਗੀ। ਮੇਰੇ ਸ਼ਾਇਦ ਬੈਕਗਰਾਊਂਡ ਬਾਰੇ ਤੁਹਾਨੂੰ ਪਤਾ ਨਹੀਂ ਹੈ, ਜਦੋਂ ਮੈਂ ਕੰਮ ਕਰਦਾ ਸੀਗਾ ਤਾਂ ਮੈਨੂੰ ਮੈਂ ਇਸ ਮੁੱਦੇ 'ਤੇ ਇੱਦਾਂ ਵੋਟਾਂ ਨਹੀਂ ਮੰਗਦਾ ਸੀ ਜੋ ਤੁਸੀਂ ਸੋਚਦੇ ਹੋ। ਮੇਰਾ ਵੋਟਾਂ ਮੰਗਣ ਦਾ ਸਿਸਟਮ ਅਲੱਗ ਸੀਗਾ, ਮੈਂ ਆਪਦੀ ਪਲੈਨ 'ਤੇ, ਆਪਦਾ ਡਿਵੈਲਪਮੈਂਟ ਦਾ ਪਲੈਨ ਜਿਹੜਾ ਮੈਂ ਦੇਣਾ ਹੁੰਦਾ ਸੀ ਮੈਂ ਉਸ 'ਤੇ ਕੰਮ ਕਰਦਾ ਸੀ। ਮੈਂ ਜੋ ਉੱਥੇ ਕੰਮ ਕੀਤਾ ਬਤੌਰ ਐਨ NGO, ਮੈਂ ਜਿਹੜਾ ਬੱਚਿਆਂ ਨੂੰ ਰੋਜ਼ਗਾਰ ਦੇ ਦਵਾਉਣ ਵਾਸਤੇ ਜਿਹੜੇ ਪ੍ਰੋਗਰਾਮ ਕੀਤੇ ਮੈਂ ਉਹਨਾਂ 'ਤੇ ਵੋਟ ਮੰਗਦਾ ਸੀ। ਮੇਰੀ ਆਪਦੀ ਇੱਕ ਆਈਡੈਂਟੀ ਹੈਗੀ ਹੈ ਜਿਸ ਦੇ ਉੱਤੇ ਮੈਂ ਵੋਟ ਮੰਗਦਾ ਸੀਗਾ। ਮੈਨੂੰ ਕਿਸੇ ਨੂੰ ਕ੍ਰਿਟੀਸਾਈਜ਼ ਕਰਨ ਦੀ ਲੋੜ ਨਹੀਂ ਸੀਗੀ ਵੀ ਮੈਂ ਕ੍ਰਿਟੀਸਾਈਜ਼ ਕਰੂੰਗਾ ਅਤੇ ਮੈਂ ਫਿਰ ਵੋਟਾਂ ਮੰਗੂੰਗਾ। ਦੈਟ ਇਜ਼ ਨੈਵਰ ਮਾਈ ਏਜੰਡਾ। ਆਈ ਐਮ ਅ ਪੋਜ਼ੀਟਿਵ ਓਰੀਐਂਟਡ ਪਰਸਨ, ਮੈਂ ਸਾਰੀ ਚੀਜ਼ਾਂ ਨੂੰ ਪੋਜ਼ੀਟਿਵਲੀ ਲੈ ਕੇ ਚੱਲਦਾ। ਅਤੇ ਦੂਸਰਾ ਗੱਲ ਹੈਗੀ ਜੀ ਕਿ ਪਾਰਟੀ ਜਿਹੜੀ ਹੁੰਦੀ ਹੈ, ਜਦੋਂ ਪਾਰਟੀ ਬੰਦਾ ਜੁਆਇਨ ਕਰਦਾ ਉਹਦੀ ਮਾਂ ਪਾਰਟੀ ਬਣ ਜਾਂਦੀ ਹੈ, ਨੇਤਾ ਬੰਦਾ ਮੇਰੀ ਮਾਂ ਪਾਰਟੀ ਹੈ, ਫਿਰ ਮਾਂ ਤੋਂ ਕਿਉਂ ਦੂਰ ਹੋ ਚਲਾ ਜਾਂਦਾ? ਨਹੀਂ ਦੇਖੋ, ਮਾਂ ਪਾਰਟੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮੈਂ ਇੱਕ ਪ੍ਰੋਫੈਸ਼ਨਲ ਹੈ, ਆਈ ਐਮ ਅ ਮਕੈਨੀਕਲ ਇੰਜੀਨੀਅਰ, ਅਸੀਂ ਪ੍ਰੋਫੈਸ਼ਨਲ ਲੋਕ ਹੈ, ਸਾਨੂੰ ਕੰਮ ਚਾਹੀਦਾ ਹੈ, ਸਾਨੂੰ ਸਾਡੇ 'ਚ ਜਿਹੜਾ ਜਜ਼ਬਾ ਹੈ ਕੰਮ ਕਰਨ ਦਾ ਜਜ਼ਬਾ ਹੈ, ਉਹ ਨਸ਼ਾ ਹੈ ਵੀ ਕੰਮ ਕਰਨਾ ਅਸੀਂ, ਉਹ ਕੰਮ ਵਾਲੇ ਪਾਸੇ ਆਉਂਦੇ ਹਾਂ ਅਸੀਂ। ਅਸੀਂ ਉਹ ਮਾਂ ਪਾਰਟੀ ਵਾਲਾ ਕੋਨਸੈਪਟ, ਮਾਂ ਤਾਂ ਆਪਦੇ ਬੱਚੇ ਦਾ ਖਿਆਲ ਰੱਖਦੀ ਹੈ, ਮੇਰੀ ਮਾਂ ਨੇ ਤਾਂ ਮੇਰਾ ਖਿਆਲ ਰੱਖਿਆ ਨਹੀਂ ਬਾਈ ਜੀ। ਜਿਹੜੀ ਮੇਰੀ ਮਾਂ ਪਾਰਟੀ ਜਿਹਦੀ ਤੁਸੀਂ ਕਹਿ ਰਹੇ ਹੋ, ਮੇਰੀ ਮਦਰ ਪਾਰਟੀ ਨੇ ਤਾਂ ਮੈਨੂੰ ਐਕਨੋਲੇਜ ਕੀਤਾ ਹੀ ਨਹੀਂ, ਉੱਥੇ ਤਾਂ ਉਹਨਾਂ ਦੀ ਹੋਰ ਪੁਰਾਣੀਆਂ ਰਿਸ਼ਤੇਦਾਰੀਆਂ, ਹੋਰ ਗੱਲਾਂ ਆ ਗਈਆਂ ਵਿੱਚ, ਤਾਂ ਮੈਂ ਕਿੱਦਾਂ ਸਟੈਂਡ ਕਰਦਾ? ਆਈ ਹੈਵ ਟੂ ਸੀ ਕਿ ਮੈਨੂੰ ਪੋਲੀਟੀਕਲੀ ਮੈਂ ਕਿੱਦਾਂ ਗਰੋ ਕਰਨਾ। ਮਾਈ ਪ੍ਰਾਈਮ ਏਜੰਡਾ ਵਾਸ ਟੂ ਬੀ ਇਨ ਟੂ ਦੀ ਪੋਲੀਟੀਕਲ ਸਿਸਟਮ। ਜਿੰਨੀ ਦੇਰ ਤੱਕ ਮੈਂ ਪੋਲਿਸੀ ਮੇਕਿੰਗ ਦਾ ਪਾਰਟ ਨਹੀਂ ਬਣੂੰਗਾ, ਉੰਨੀ ਦੇਰ ਤੱਕ ਮੈਂ ਅਜ਼ਰਟ ਨਹੀਂ ਕਰ ਸਕਦਾ। ਆਈ ਨੀਡ ਟੂ ਬੀ ਇਨ ਟੂ ਦਾ ਸਿਸਟਮ ਟੂ ਬੀ ਅ ਪਾਰਟ ਆਫ ਦਾ ਪੋਲਿਸੀ ਮੇਕਿੰਗ। ਕਾਂਗਰਸ ਦੀਆਂ ਜਿਹੜੀਆਂ ਪੋਲਿਸੀਜ਼ ਨੇ, ਜਾਂ ਕਾਂਗਰਸ ਕਹਿੰਦੀ ਹੈ ਕਿ ਸਾਰੇ ਕਿਸਾਨਾਂ ਦਾ ਅਸੀਂ ਕਰਜ਼ਾ ਮਾਫ਼ ਕਰ ਦਾਂਗੇ, ਇੰਨੀਆਂ ਨੌਕਰੀਆਂ ਦੇਵਾਂਗੇ, ਉਹ ਤੀਸਰੀ ਪਾਰਟੀ ਆਪ ਹੀ ਹੈ ਤੁਹਾਡੇ ਸਾਹਮਣੇ, ਠੀਕ ਹੈ ਜੀ? ਪਹਿਲਾਂ ਤੁਹਾਡਾ ਮੁਕਾਬਲਾ ਜਿਹੜਾ ਹੋਣਾ ਸੀ ਔਲਰੇਡੀ ਕਾਂਗਰਸ ਨਾਲ ਹੀ ਹੋਣਾ, ਠੀਕ ਹੈ ਜੀ? ਪਰ ਹੁਣ ਕੀ ਤੀਸਰੀ ਪਾਰਟੀ ਵੀ ਹੈ, ਆਮ ਆਦਮੀ ਪਾਰਟੀ, ਕੋਈ ਡਰ ਤਾਂ ਨਹੀਂ ਹੈ ਤੁਹਾਨੂੰ? ਨਹੀਂ, ਬਿਲਕੁਲ ਡਰ ਨਹੀਂ ਹੈ ਜੀ। ਐਜ਼ ਆਫ ਬਠਿੰਡਾ ਇਜ਼ ਕੰਸਰਨਡ, ਜਿਹੜੀ ਕਨੈਕਟੀਵਿਟੀ ਬਾਦਲ ਸਾਹਿਬ ਦੀ ਬਠਿੰਡੇ ਦੇ ਲੋਕਾਂ ਨਾਲ ਹੈ, ਪੰਜਾਬ ਦੇ ਲੋਕਾਂ ਨਾਲ ਹੈ, ਉਹ ਪਾਣੀਆਂ ਦਾ ਮੁੱਦਾ, ਉਹ ਲੋਕਾਂ ਦੀ ਇੱਥੇ ਉਹਨਾਂ ਦੇ ਖਾਲਾਂ ਦੇ ਇਸ਼ੂਜ਼, ਨਦੀਆਂ ਦੇ ਇਸ਼ੂਜ਼, ਪਾਣੀ ਦੇ ਇਸ਼ੂਜ਼, ਕਿਸਾਨੀ ਦੇ ਇਸ਼ੂਜ਼, ਉਹ ਜਿਸ ਤਰ੍ਹਾਂ ਬਾਦਲ ਸਾਹਿਬ ਕਨੈਕਟਡ ਨੇ ਲੋਕਾਂ ਨਾਲ, ਮੈਨੂੰ ਦੇਖ ਕੇ ਤੁਸੀਂ ਜਦੋਂ ਫੀਲਡ 'ਚ ਜਾਓਗੇ, ਪਿੰਡਾਂ 'ਚ ਜਾਓਗੇ, ਤੁਹਾਨੂੰ ਪਤਾ ਲੱਗੇਗਾ ਕਿੰਨਾ ਪੈਸਾ ਦਿੱਤਾ ਗਿਆ ਬਠਿੰਡੇ ਵਾਸਤੇ, ਦਿਹਾਤੀ ਵਾਸਤੇ, ਜਿਹੜਾ ਲੱਗਿਆ ਵਿਕਾਸ ਦੇ ਵਾਸਤੇ, ਹੰਡਰਡਸ ਆਫ ਕਰੋੜ ਹੈ ਜੀ ਇੱਥੇ ਸਾਹਿਬ ਬਠਿੰਡੇ ਦਿਹਾਤੀ 'ਚ ਏਮਜ਼ ਆ ਰਿਹਾ। ਕਿਹੜੇ ਕਿਹੜੇ ਕੰਮ ਕਰਾਏ ਗਏ ਨੇ ਹੰਡਰਡਸ ਕਰੋੜ ਦੇ ਵਿੱਚ? ਦੇਖੋ, ਡਿਵੈਲਪਮੈਂਟ ਜਿਹੜੇ ਵਰਕਸ ਨੇ ਉਹਦੇ ਵਿੱਚ ਰੋਡ ਵਰਕਸ ਬਹੁਤ ਹੋਏ ਨੇ ਆਪਣੇ ਪਿੰਡਾਂ ਦੇ ਵਿੱਚ, ਸੜਕਾਂ ਬਹੁਤ ਬਣੀਆਂ ਨੇ, ਉਸ ਤੋਂ ਬਾਅਦ ਸੈਨੀਟੇਸ਼ਨ ਦੇ ਕੰਮ ਬਹੁਤ ਹੋਏ ਨੇ, ਪਾਣੀ ਦੇ RO ਪਲਾਂਟਸ ਬਹੁਤ ਲੱਗੇ ਨੇ। 1280 crore ਦਾ ਪ੍ਰੋਜੈਕਟ ਸੀਗਾ ਵਰਲਡ ਬੈਂਕ ਦਾ, ਜਿਹੜਾ ਉਹ ਹੋਇਆ। ਉਸ ਤੋਂ ਬਾਅਦ ਹੋਸਪਿਟਲਸ ਹੋਏ ਨੇ ਅਤੇ ਕਾਫੀ ਕੰਮ ਹੋਏ ਨੇ। ਉਹ ਸਾਰਾ ਪ੍ਰੋਗਰਾਮ ਜਿਹੜਾ ਪੈਸਾ ਲੱਗਿਆ ਉਹ ਬੜਾ ਸੁਚੱਜੇ ਤਰੀਕੇ ਨਾਲ ਲੱਗਿਆ ਹੋਇਆ ਕੰਮ ਹੈ। ਅਤੇ ਮੈਂ ਪਾਣੀ ਦੇ ਮੁੱਦੇ ਦੀ ਗੱਲ ਕਰਾਂ ਕਿ ਤਿੰਨ ਪਾਰਟੀਆਂ, ਕਾਂਗਰਸ, ਅਕਾਲੀ ਦਲ ਅਤੇ ਆਪ, ਅੱਜ ਮੋਰਚੇ ਲਾਉਣ ਦੀ ਗੱਲ ਕਰਦੀਆਂ, ਅੱਜ ਤੱਕ ਕੁਰਬਾਨੀਆਂ ਕਰਨ ਦੀ ਗੱਲ ਕਰਦੀਆਂ। SVL ਦਾ ਮੁੱਦਾ ਜਿਹੜਾ ਉੱਠਿਆ ਸੀ ਤਾਂ ਪ੍ਰਕਾਸ਼ ਸਿੰਘ ਬਾਦਲ ਜੀ ਦੀ ਕਿਤੇ ਨਾ ਕਿਤੇ ਸਹਿਮਤੀ ਸੀ, ਕਿੰਨਾ ਕੁ ਸੱਚ ਹੈ? ਸਹਿਮਤੀ ਕਿਸ ਤਰ੍ਹਾਂ? ਉਹਨਾਂ ਦੇ ਸਾਈਨ ਹੋਏ ਸੀ ਰਾਜੀਵ ਲੌਂਗੋਵਾਲ ਸਮਝੌਤਾ SVL। I cannot comment on that. ਨਹੀਂ, ਇਹ ਤੁਸੀਂ ਪਾਰਟੀ, ਇੱਕ ਤੁਹਾਡਾ CM ਹੈ, ਉਹ ਤਾਂ ਇੱਕ ਪਾਰਟੀ ਇਸ਼ੂ ਕਰ ਰਹੀ ਹੈ, ਤੁਸੀਂ ਉਹਦੇ ਕੁਝ ਬੋਲਣਾ ਨਹੀਂ ਚਾਹੁੰਦੇ ਵੀ ਹਾਂ ਪ੍ਰਕਾਸ਼ ਸਿੰਘ ਬਾਦਲ ਦੀ ਸਹਿਮਤੀ ਸੀ ਪਾਣੀ ਦਿੱਤਾ ਗਿਆ, ਔਰ ਦੇਵੀ ਲਾਲ ਜੀ ਨੇ ਗੁਰਗਾਓਂ ਦੇ ਵਿੱਚ ਉਹਨੂੰ ਹੋਟਲ ਦਿੱਤੇ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਉਸਦੇ ਬਾਰੇ? ਉਹ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਉਹ ਅਨਜਸਟੀਫਾਈਡ ਹੈ। ਜੇ ਇੱਦਾਂ ਦੀ ਗੱਲ ਹੋਵੇ ਤਾਂ ਉਹਨਾਂ ਨੇ ਹੀ ਅੱਜ ਸਾਰਾ ਕੁਝ ਕੈਂਸਲ ਕੀਤਾ, ਬਾਦਲ ਸਾਹਿਬ ਨੇ ਹੀ ਜ਼ਮੀਨਾਂ ਮੋੜੀਆਂ ਨੇ ਸੁਪਰੀਮ ਕੋਰਟ ਦੀ ਜੱਜਮੈਂਟ ਤੋਂ ਬਾਅਦ, ਵਿਧਾਨ ਸਭਾ 'ਚ ਬਿੱਲ ਪਾਸ ਕਰਕੇ ਅਤੇ ਜ਼ਮੀਨਾਂ ਵਾਪਸ ਕੀਤੀਆਂ ਨੇ। ਅਤੇ ਤੁਹਾਡੀ ਗੱਲ ਬਿਲਕੁਲ ਅਨਜਸਟੀਫਾਈਡ ਲੱਗਦੀ ਹੈ ਜੋ ਤੁਸੀਂ ਕਹਿ ਰਹੇ ਹੋ ਜੀ। ਨਹੀਂ, ਇਹ ਵਿਰੋਧੀ ਕਹਿੰਦੇ ਨੇ, ਮੈਂ ਨਹੀਂ ਕਹਿ ਰਿਹਾ ਜੀ, ਵਿਰੋਧੀ ਕਹਿੰਦੇ ਤੁਸੀਂ ਕਹਿ ਰਹੇ ਹੋ, ਮੈਂ ਸਟੇਟਮੈਂਟਸ ਕੀ ਹੈ, ਸਟੇਟਮੈਂਟਸ ਕੀ ਹੈ, ਮੈਂ ਨਹੀਂ ਕਹਿ ਰਿਹਾ, ਇੱਕ ਕਾਂਗਰਸ ਪਾਰਟੀ ਕਹਿੰਦੀ ਹੈ, ਮੇਰੇ ਕੋਲ ਸਟੇਟਮੈਂਟਸ ਹੈ, ਮੇਰੇ ਕੋਲ 10 ਜਿਹੜੇ ਕਾਂਗਰਸ ਵਾਲੇ ਸਟੇਟਮੈਂਟਸ ਹੈ।
ਹੋ ਸਕਦਾ ਜੀ ਹੋਣਗੇ, ਮੈਂ ਨਹੀਂ ਕਹਿ ਰਿਹਾ, ਮੈਂ ਮੀਡੀਆ ਪਰਸਨ ਆ, ਮੈਂ ਕਿਉਂ ਕਹਾਂਗਾ, ਮੈਂ ਉਹਨਾਂ ਦੀ ਸਟੇਟਮੈਂਟ ਦੇ ਲੈ ਕੇ ਚੱਲਾਂਗਾ ਤੁਹਾਡੀ ਗੱਲ, ਠੀਕ ਹੈ, ਸਟੇਟਮੈਂਟ ਦਿੱਤੀ ਹੈ, ਮੈਨੂੰ ਪੁੱਛਣ ਦਾ ਚੀਜ਼ ਦਾ ਅਧਿਕਾਰ ਹੈ ਜੀ। ਤੁਸੀਂ ਆਵਾਂ ਕਿ ਨਸ਼ਾ ਕਿੰਨਾ ਪੰਜਾਬ ਦੇ ਵਿੱਚ, ਤੁਸੀਂ ਕੀ ਕਿਸ ਡਾਟੇ ਦੀ ਗੱਲ ਕਰ ਰਹੇ ਹੋ ਨਸ਼ੇ ਨੂੰ ਲੈ ਕੇ? ਨਸ਼ਾ ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਿਆ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਨਸ਼ਾ ਲੈ ਕੇ ਆਈ ਹੈ ਪੰਜਾਬ ਦੇ ਵਿੱਚ, ਉਹਨਾਂ ਨੇ ਨੌਜਵਾਨੀ ਬਰਬਾਦ ਕਰਤੀ ਹੈ ਪੰਜਾਬ ਦੀ, ਇਹ ਵਿਰੋਧੀਆਂ ਦਾ ਕਹਿਣਾ ਹੈ। ਇਹ ਦੋ ਪਾਰਟੀਆਂ ਨੇ ਇੰਨਾ ਰੌਲਾ ਪਾਇਆ, ਇੰਨਾ ਰੌਲਾ ਪਾਇਆ, ਬਿਕਰਮ ਸਿੰਘ ਮਜੀਠੀਆ ਜੋ ਕਿ ਭੋਲੇ ਨੇ ਉੱਥੇ ਐਲੀਗੇਸ਼ਨ ਲਾਇਆ ਸੀ ਵੀ ਇਹ ਇਹ ਜਿਹੜਾ ਹੈਗਾ ਨਸ਼ੇ ਦਾ ਤਸਕਰ ਹੈ ਸਿੰਘ ਮਜੀਠੀਆ, ਔਰ ਕੋਰਟ ਦੇ ਵਿੱਚ ਇੰਨਾ ਕੁਛ ਹੋਇਆ ਤਾਂ ਅੰਮ੍ਰਿਤਸਰ ਕੋਰਟ ਦੇ ਵਿੱਚ ਇੰਨਾ ਕੁਛ ਹੋਇਆ, ਉਸ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ ਪੰਜਾਬ ਨਸ਼ਾ ਹੈ ਜਾਂ ਨਹੀਂ ਹੈ? ਮੈਂ ਜਿਹੜੇ ਨਸ਼ੇ ਦੇ ਮੁੱਦੇ 'ਤੇ ਮੈਂ ਐਗਰੀ ਨਹੀਂ ਕਰਦਾ ਤੁਹਾਡੇ ਨਾਲ, ਬਿਕੋਜ਼ ਮੈਨੂੰ ਨਹੀਂ ਪਤਾ ਤੁਸੀਂ ਕਿੰਨਾ ਕੁ ਵਾਈਡਲੀ ਟਰੈਵਲਡ ਹੋ, ਤੁਸੀਂ ਕਦੀ ਬਾਹਰ ਗਏ ਹੋ, ਤੁਸੀਂ ਟਰੈਵਲ ਕੀਤਾ ਅਬਰੋਡ? ਮੈਂ ਟਰੈਵਲ ਅਬਰੋਡ ਨਹੀਂ ਕੀਤਾ ਜੀ, ਮੈਂ ਟਰੈਵਲ, ਹਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵਰਲਡ ਓਵਰ ਡਰੱਗ ਇਜ਼ ਅ ਬਿਗ ਪ੍ਰੋਬਲਮ, ਅਤੇ ਜੇ ਤੁਸੀਂ ਕੰਪੈਰੀਜ਼ਨ ਡਾਟਾਸ ਦੇਖੋਗੇ ਵੀ ਪੰਜਾਬ ਦੀ ਸਥਿਤੀ ਅਤੇ ਬਾਕੀ ਜਗ੍ਹਾਵਾਂ 'ਤੇ ਕੀ ਸਥਿਤੀ ਹੈ, ਤਾਂ ਇਟ ਇਜ਼ ਆਲ ਟੂਗੈਦਰ ਡਿਫਰੈਂਟ ਪਿਕਚਰ। ਜਿੰਨਾ ਨਸ਼ਾ ਬਾਦਲ ਸਰਕਾਰ ਦੇ ਦੌਰਾਨ ਪਕੜਿਆ ਗਿਆ ਉਹਦਾ ਕੰਪੈਰੀਜ਼ਨ ਰੇਸ਼ੀਓ ਤੁਸੀਂ ਪਿਛਲੇ ਸਰਕਾਰਾਂ ਦੇ ਟਾਈਮ ਕੰਪੇਅਰ ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿੰਨਾ ਡਿਫਰੈਂਸ ਹੈ। ਤੁਹਾਨੂੰ ਲੱਗਦਾ ਨਹੀਂ ਫਿਰ ਇਹ ਗੁੰਮਰਾਹ ਕੀਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ? ਕਿਸ ਤਰ੍ਹਾਂ ਗੁੰਮਰਾਹ ਦਾ ਮਤਲਬ? ਵੀ ਇਹ ਨਸ਼ਿਆਂ ਦੇ ਜਿਹੜੇ ਐਲੀਗੇਸ਼ਨ ਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਗੁੰਮਰਾਹ ਕੀਤਾ ਵੋਟ ਦੀ ਖਾਤਰ, ਜਿਵੇਂ ਇਸ ਵੇਲੇ ਦਾ ਮੁੱਦਾ ਹੋਇਆ ਉਹਦੇ ਉੱਪਰ ਧਰਨੇ ਲਾ ਦੇਣੇ, ਉੱਪਰ ਬਿਆਨ ਦੇ ਦੇਣੇ ਦੂਜੀਆਂ ਪਾਰਟੀਆਂ ਦੇ, ਤੁਹਾਨੂੰ ਲੱਗਦਾ ਸਰ ਵੋਟ ਦੇ ਵਾਸਤੇ ਹੁਣ ਕੀਤਾ ਜਾ ਰਿਹਾ? 4-4.5 ਸਾਲ ਚੁੱਪ ਰਹੇ ਨੇ ਜਾਂ ਸੈਕਿੰਡ ਪਾਰਟੀਆਂ ਨੇ, ਤੁਸੀਂ ਇਹਦੇ ਬਾਰੇ ਕਹਿਣਾ ਕਹੋਗੇ? ਅੱਜ ਇਹ ਕਹਿੰਦੀਆਂ ਮੈਂ ਅਸੀਂ ਧਰਨੇ ਲਾਵਾਂਗੀਆਂ, ਅੱਜ ਇਹ ਕਹਿੰਦੀਆਂ ਵੀ ਇਹ ਨਸ਼ਾ ਹੋ ਗਿਆ ਜੀ ਪੰਜਾਬ ਦੇ ਵਿੱਚ, ਮਤਲਬ 4.5 ਸਾਲ ਇਹ 9.5 ਸਾਲ ਕਿੱਥੇ ਸੀ? ਇਹ ਤੁਹਾਨੂੰ ਲੱਗਦਾ ਵੀ ਇਹ ਫਿਰ ਗੁੰਮਰਾਹ ਕਰਨਾ ਚਾਹੁੰਦੀਆਂ ਸ਼੍ਰੋਮਣੀ ਅਕਾਲੀ ਦਲ ਵੀ ਜੀ? ਮੈਂ ਫਿਰ ਵਾਪਸ ਆਵਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਸਾਡੀ, ਜਿਹੜੀ ਜਿਹੜੀ ਕੁਰਾਹੇ ਪੈ ਗਈ ਹੈ, ਭਾਵੇਂ ਲੱਚਰ ਗੀਤਾਂ ਕਰਕੇ ਪੈ ਗਈ ਹੈ, ਭਾਵੇਂ ਉਹ ਨਸ਼ਿਆਂ ਕਰਕੇ ਪੈ ਗਈ, ਉਹਨਾਂ ਲਈ ਕੁਛ ਸੰਦੇਸ਼ ਕਰਨਾ ਚਾਹੋਗੇ? ਦੇਖੋ ਜੀ, ਅੱਜ ਦੀ ਡੇਟ 'ਚ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਨੌਕਰੀਆਂ ਦੀ ਬੇਹੱਦ ਲੋੜ ਹੈ। ਸਾਡੀ ਸਰਕਾਰ ਨੇ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਬਹੁਤ ਨੌਕਰੀਆਂ ਦਿੱਤੀਆਂ ਨੇ, ਔਰ ਅਗਲੇ ਪਲਾਨ ਦੇ ਵਿੱਚ ਅਸੀਂ ਹੋਰ ਵੀ ਨੌਕਰੀਆਂ ਦੇ ਪ੍ਰੋਗਰਾਮਸ ਲੈ ਕੇ ਆਵਾਂਗੇ। ਅਸੀਂ ਚਾਹਾਂਗੇ ਕਿ ਵੱਧ ਤੋਂ ਵੱਧ ਯੂਥ ਨੂੰ ਅਸੀਂ ਆਰਥਿਕ ਤੌਰ 'ਤੇ ਮਜ਼ਬੂਤ ਕਰਕੇ ਨੌਕਰੀਆਂ 'ਚ ਲਿਆਂਦਾ ਜਾਵੇ, ਤਾਂ ਜੋ ਉਹਨਾਂ ਬੱਚਿਆਂ ਨੂੰ ਕੋਈ ਸਹੀ ਰਾਹ ਪਾ ਸਕੀਏ, ਕਿਸੇ ਗਲਤ ਸੰਗਤ ਤੋਂ ਛਡਾ ਕੇ ਚੰਗੇ ਪਾਸੇ ਲਾ ਸਕੀਏ। ਬਹੁਤ ਜ਼ਰੂਰੀ ਹੋਊਗਾ। ਅੱਜ ਆਪਣੇ ਦੇਸ਼ ਦੀ ਉਮਰ 24 ਸਾਲ ਹੈ ਜਿਹੜੀ ਐਵਰੇਜ ਏਜ ਹੈ, ਆਪਣਾ ਦੇਸ਼ ਬਹੁਤ ਯੰਗ ਦੇਸ਼ ਹੈ, ਉਹ ਦੇਸ਼ ਨੂੰ ਕਿਤੇ ਡੇਵੀਏਟ ਨਾ ਹੋ ਜਾਵੇ, ਭਟਕ ਨਾ ਜਾਏ, ਉਹਨੂੰ ਸੀਧ ਦੇਣ ਲਈ ਬਹੁਤ ਜ਼ਰੂਰੀ ਹੈ ਕਿ ਯੂਥ ਲੋਕਾਂ ਨੂੰ, ਯੂਥ ਮੇਰੇ ਵਰਗੇ ਯੰਗ ਲੋਕਾਂ ਨੂੰ ਪੋਲੀਟੀਕਲ ਪਾਰਟੀਸੀਪੇਸ਼ਨ ਹੋਣੀ ਜ਼ਰੂਰੀ ਹੈ। ਰਤਨ ਜੀ, ਇੱਕ ਹੋਰ ਕੁਐਸਚਨ ਕਿ ਹਮੇਸ਼ਾ ਇਲੈਕਸ਼ਨ ਦੇ ਵਿੱਚ ਕੀ ਹੁੰਦਾ, ਨਸ਼ੇ ਵੰਡ ਕੇ ਜਾਂ ਪੈਸੇ ਵੰਡ ਕੇ ਵੋਟ ਖਰੀਦ ਲਏ ਜਾਂਦੇ ਆ, ਇਹ ਕਿੰਨਾ ਕੁ ਠੀਕ ਹੈ? ਬਿਲਕੁਲ ਗਲਤ ਹੈ ਜੀ, ਅਸੀਂ ਬਿਲਕੁਲ ਅਗੇਂਸਟ ਹਾਂ ਇਹਦੇ, ਅਤੇ ਅਸੀਂ ਬਿਲਕੁਲ ਵੀ ਇਸ ਚੀਜ਼ 'ਚ ਨਹੀਂ ਪਾਵਾਂਗੇ। ਨਾ ਹੀ ਵਾਅਦਾ ਕਰਦੇ ਹੋ ਜੀ ਆਪਾਂ, ਨਾ ਤੁਸੀਂ? ਨਹੀਂ, ਬਿਲਕੁਲ ਜੀ, ਮੈਂ ਨਹੀਂ ਸਪੋਰਟ ਕਰਦਾ ਇਸ ਚੀਜ਼, ਇਸ ਚੀਜ਼ ਨੂੰ ਸਪੋਰਟ ਨਹੀਂ ਕਰੋਗੇ, ਨਾ ਤੁਸੀਂ ਕਰਨ ਦਿਓਗੇ? ਨਹੀਂ, ਬਿਲਕੁਲ ਨਹੀਂ ਕਰਾਂਗੇ। ਠੀਕ ਹੈ ਜੀ, ਥੈਂਕ ਯੂ, ਤੁਸੀਂ ਆਪਣਾ ਕੀਮਤੀ ਟਾਈਮ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।